ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੀ ਹਾਂ, ਅੱਜ ਜੋ ਪ੍ਰੋਟੈਸਟ ਕੀਤਾ ਗਿਆ ਅਫਗਾਨਿਸਤਾਨ ਦੇ ਜੋ ਸਿੱਖ ਸੰਗਤਾਂ ਨੇ ਔਰ ਸਾਰੀ ਜੋ ਜਥੇਬੰਦੀਆਂ ਨੇ ਰਲ ਮਿਲ ਕੇ, ਇੱਕੋ ਗੱਲ ਮੈਂ ਕਹਿਣਾ ਚਾਹਾਂਗਾ, ਜੇ ਸਾਡੇ ਸਿੱਖ ਲੀਡਰ ਉੱਥੇ ਸੇਫ ਨਹੀਂ ਹੈ, ਆਮ ਸਿੱਖ ਦੀ ਕੀ ਸੇਫਟੀ ਹੈ? ਉੱਥੇ ਜੋ ਇਤਿਹਾਸਿਕ ਗੁਰੂ ਸਥਾਨ ਨੇ, ਉੱਥੇ ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਹੈ, ਬਾਬਾ ਹਰੀ ਸਿੰਘ ਨਲੂਏ ਦਾ ਇਤਿਹਾਸ ਹੈਗਾ, ਸਾਡੇ ਕੌਮੀ ਜਰਨੈਲ ਦਾ ਇਤਿਹਾਸ ਹੈਗਾ, ਔਰ ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਬਹੁਤ ਵੱਡਾ ਇੱਕ ਸਿੱਖਾਂ ਦਾ ਇਤਿਹਾਸ ਮਹਾਰਾਜ ਰਣਜੀਤ ਸਿੰਘ ਦਾ, ਹੋਰ ਬਹੁਤ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੁਰਦੁਆਰੇ ਹੈਗੇ ਆ। ਅੱਜ ਖੋਜ ਹੋ ਰਹੀ ਹੈ, ਇਟਲੀ ਤੱਕ ਗੁਰੂ ਨਾਨਕ ਪਾਤਸ਼ਾਹ ਜੀ ਗਏ, ਅਫਗਾਨਿਸਤਾਨ ਵੀ ਗਏ ਨੇ, ਕੀ ਹੋਏਗਾ ਸਾਡੇ ਉਹਨਾਂ ਗੁਰਦੁਆਰਾ ਸਾਹਿਬ ਦਾ? ਅੱਜ ਜੇ ਅਫਗਾਨਿਸਤਾਨ ਦੇ ਵਿੱਚ ਸਿੱਖ ਹੈਗੇ ਨੇ, ਉਹ ਆਪਣੀ ਸੇਫਟੀ ਵਾਸਤੇ ਨਹੀਂ ਹੈਗੇ, ਉਹਨਾਂ ਸਥਾਨਾਂ ਦੀ ਸੇਫਟੀ ਵਾਸਤੇ ਹੈਗੇ ਨੇ, ਉਹਨਾਂ ਇਤਿਹਾਸਿਕ ਸਥਾਨਾਂ ਦੀ ਸ਼ਿਓਰਟੀ ਕਰਨ ਵਾਸਤੇ ਕਿ ਉਹ ਸੇਫ ਨੇ, ਉਹਨਾਂ ਦੀ ਸੇਵਾ ਸੰਭਾਲ ਕਰਨ ਵਾਸਤੇ ਹੈਗੇ ਨੇ, ਅਤੇ ਉਹਨਾਂ ਨੂੰ ਉਹਨਾਂ ਲੀਡਰਸ਼ਿਪ ਨੂੰ ਆਪਣੀ ਜਾਨਾਂ ਗਵਾਉਣਾ ਪੈ ਰਹੀਆਂ, ਅਤੇ ਔਰ ਭਾਰਤ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਉਹਨਾਂ ਦੇ ਵੀਜ਼ਿਆਂ ਦਾ, ਯਾਨੀ ਨੈਸ਼ਨੈਲਿਟੀ ਦੇ ਵਿੱਚ ਜੋ ਇੱਥੇ ਦੇ ਲੋਕ ਅਫਗਾਨੇ ਸਿੱਖ ਧੱਕੇ ਖਾ ਰਹੇ ਨੇ, ਉਹਨਾਂ ਦੇ ਉੱਪਰ ਜ਼ਿਆਦਤੀ ਨਹੀਂ ਹੋਣੀ ਚਾਹੀਦੀ। ਔਰ ਭਾਰਤ ਦੀ ਸਰਕਾਰ ਨੂੰ, ਜੇ ਉਹਨਾਂ ਨੂੰ ਕਰੋੜਾਂ ਰੁਪਏ ਦੀ ਅਫਗਾਨਿਸਤਾਨ ਸਰਕਾਰ ਨੂੰ ਏਡ ਦੇ ਰਹੀ ਹੈ, ਤਾਂ ਸਾਡੇ ਗੁਰਦੁਆਰਿਆਂ ਸਾਹਿਬ ਦੀ ਜੋ ਕਿ ਸ਼ਿਓਰਟੀ ਔਰ ਸੇਫਟੀ ਵਾਸਤੇ ਵੀ ਜ਼ਰੂਰ ਕੰਮ ਕਰਨੇ ਚਾਹੀਦੇ ਆ। ਅਕਾਲ ਚੈਨਲ ਵੱਲੋਂ ਵੀ ਅੱਜ ਪ੍ਰੋਟੈਸਟ ਕੀਤਾ ਗਿਆ ਸੀਗਾ, ਔਰ ਇਸ ਪ੍ਰੋਟੈਸਟ ਨੂੰ ਲਾਈਵ ਦਿਖਾਇਆ ਗਿਆ ਸੀ, ਆਵਾਜ਼ ਬੁਲੰਦ ਕੀਤੀ ਗਈ ਸੀ। ਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।